ਲਵ ਯੂ ਕਦੀ ਕਦੀ ਤੂੰ ਅੱਖ ਦਾ ਇਸ਼ਾਰਾ ਸਮਝ ਜਾਂਦੀ ਇਸੇ ਚੱਕਰ ਚ ਤੂੰ ਚਾਰ ਮੁੰਡਿਆਂ ਨਾਲ ਪਹਿਲੇ ਵੀ ਸੈੱਟ ਹੋਈ ਸੀ ਹਾਲਾਂਕਿ ਉਹਨਾਂ ਦੀ ਅੱਖ ਖਰਾਬ ਹੀ ਤੈਨੂੰ ਲੱਗਾ ਇਸ਼ਾਰਾ ਕਰਦਾ ਤੈਨੂੰ ਸਮਝਿਆ ਕਰ ਥੋੜਾ ਸਰ ਉਹ ਕਹਿੰਦੇ ਉਹਨਾਂ ਨੇ ਇਸ਼ਾਰੇ ਨੂੰ ਸਮਝਦਾਰ ਕਾਫੀ ਹੈਂ ਇਸ਼ਾਰੇ ਨੂੰ ਸਮਝਦਾਰ ਕਾਫੀ ਤੇ ਕੌਣ ਕਹਿੰਦਾ ਤੈਨੂੰ ਇਹੋ ਜਿਹੀਆਂ ਗੱਲਾਂ ਸਮਝਦਾਰ ਨੂੰ ਇਸ਼ਾਰਾ ਕਾਫੀ ਤਾਂ ਡੰਗਰਾਂ ਨੂੰ ਛੋਟੇ ਘੱਟ ਹੁੰਦੇ ਆ ਜਿੰਨਾ ਮਰਜ਼ੀ ਦੱਸੋ ਇਹੋ ਜਿਹਿਆਂ ਨੂੰ ਇਹਨਾਂ ਨੂੰ ਨਹੀਂ ਪਤਾ ਲੱਗਣਾ ਸਾਰੀ ਉਮਰ ਪਾਲੀ ਜੀ ਉਹ ਚੁੱਪ ਕਰ ਓਏ ਮੈਂ ਨਾ ਖਾਲੀ ਕਿਤੇ ਮੇਰੇ ਮੂੰਹ ਇੱਧਰ ਆਈ ਹਾਂ ਕਰਤਾ ਠੀਕ ਜਿਹੜੀਆਂ ਏਦਾਂ ਦੀ ਅਨਪੜ੍ਹ ਕੁੜੀਆਂ ਨਾ ਵਿਆਹ ਕਰਾ ਕੇ ਫਸ ਜਾਂਦੀਆਂ ਹੁੰਦੀਆਂ ਕਿਸ ਤਰ੍ਹਾਂ ਮਤਲਬ ਇੱਕ ਵਾਰੀ ਮੈਂ ਕਿਸੇ ਨੂੰ ਚੈੱਕਅਪ ਕਰਨ ਗਿਆ ਹਸਪੀਟਲ ਦੇ ਵਿੱਚ ਤੇ ਉਹ ਉੱਥੇ ਬੋਲੋਗੇ ਥੋੜਾ ਉਹ ਜਦੋਂ ਮੈਂ ਚੈੱਕਅਪ ਕਰਨ ਗਿਆ ਨਾ ਤੇ ਮੈਂ ਕਿਹਾ ਮਾਤਾ ਇਹਦੇ ਟੈਸਟ ਲੈਣੇ ਪੈਣੇ ਆ ਉਹ ਤਾਂ ਕਹਿੰਦਾ ਜੀ ਸਿਰ ਮਾਰਨ ਲੱਗ ਗਈ ਉਹ ਕੀ ਮਤਲਬ ਕਹਿੰਦੀ ਹਾਏ ਤਾਂ ਅਨਪੜ੍ਹ ਹੈ ਕਿੱਥੋਂ ਟੈਸਟ ਦੇ ਲਓ ਜਿਹਦੇ ਮਰਜ਼ੀ ਲਾ ਲਈ ਕੰਨ ਤੇ ਕੰਨ ਹੀ ਹੁੰਦੇ ਨਹੀਂ ਆਪਣੇ ਕੰਨਾਂ ਨੂੰ ਲਾਉਂਦਾ ਬੰਦਾ ਜਦੋਂ ਪਛਤਾਉਂਦਾ ਆਪਣੇ ਕੰਨਾਂ ਨੂੰ ਹੱਥ ਲਾਉਂਦਾ ਕਿਸੇ ਦੇ ਕੰਨਾਂ ਨੂੰ ਹੱਥ ਲਾ ਕੇ ਪਛਤਾਉਂਦਾ ਸਿਰ ਮਰਜ਼ੀ ਉਹਨਾਂ ਨੇ ਕਿਹਾ ਕੰਨ ਤੇ ਕੰਨ ਹੀ ਹੁੰਦੇ ਇਹ ਸੀਪੇ ਦੇ ਵੀ ਲਾਉਂਦੀ ਹੈ ਜੀ ਕੰਨਾਂ ਨੂੰ ਹੱਥ ਤੁਹਾਨੂੰ ਕਿੱਦਾਂ ਪਤਾ ਸੀਪੇ ਦਾ ਮੈਂ ਜਾਣਦਾ ਸੀਪੇ ਨੂੰ ਕਿਸ ਤਰ੍ਹਾਂ ਤੁਸੀਂ ਜਾਣਦੇ ਸੀਪੇ ਨੂੰ ਕੌਣ ਹੈ ਨਹੀਂ ਮੀਕੇ ਦਾ ਭਰਾ ਮੀਕਾ ਸੀਪਾ ਓਏ ਨਾ ਕਰ ਉਹ ਨਾ ਕਰ ਜੋ ਵੀ ਤੂੰ ਹੈਗਾ ਪ੍ਰੋਫੈਸ਼ਨਲ ਗੱਲਾਂ ਅੱਛਾ ਮੈਨੂੰ ਇੱਕ ਚੀਜ਼ ਦੱਸੋ ਆਪਣਾ ਕਾਲਜ ਕਿਹੜੇ ਪੜ੍ਹੇ ਤੁਸੀਂ ਕਿਹੜੇ ਮੈਡੀਕਲ ਕਾਲਜ ਤੋਂ ਤੁਸੀਂ ਡਾਕਟਰੀ ਪੜ੍ਹੀ ਮੈਂ ਪੜ੍ਹਿਆ ਜੀ ਸਖਿੰਦਰਾ ਸੁਖਵਿੰਦਰਾ ਸਖਿੰਦਰਾ ਹਾਂ ਸਖਿੰਦਰਾ ਮੈਡੀਕਲ ਕਾਲਜ ਇਹ ਕਿਸੇ ਦਾ ਨਾਮ ਸੀ ਸਰ ਮੈਨੂੰ ਲੱਗਦਾ ਸੁਖਵਿੰਦਰ ਨਾਮ ਸਖਿੰਦਰਾ ਹਾਂ ਪਤਾ ਨਹੀਂ ਇਹਨੇ ਆਪਣੇ ਹਿਸਾਬ ਨਾਲ ਬਣਾ ਲਿਆ ਹੁਣ ਨਹੀਂ ਨਹੀਂ ਮੈਂ ਸੁਖਵਿੰਦਰਾ ਕਾਲਜ ਸੁਖਵਿੰਦਰਾ ਪਬਲਿਕ ਕਾਲਜ ਨਹੀਂ ਨਹੀਂ ਹਾਂ ਮੈਡੀਕਲ ਕਾਲਜ ਆ ਪਬਲਿਕ ਮੈਡੀਕਲ ਕਾਲਜ ਇਹ ਕਿੱਥੇ ਕਾਲਜ ਵੈਸੇ ਇਹ ਪੈਂਦਾ ਇੱਧਰ ਦੀਨਾਨਗਰ ਜਾਓਗੇ ਨਾ ਕੱਥੂ ਨੰਗਲ ਦੇ ਵਿਚਾਲੇ ਆ ਉਹਨਾਂ ਚ ਪੈਂਦਾ ਕੋਣ ਆ ਕੱਥੂ ਨੰਗਲ ਕੇ ਦੀਨਾਨਗਰ ਆਮਨੋ ਸਾਹਮਣੇ ਪੈਂਦੇ ਆ ਦੋਨੇ ਇੱਕ ਦੂਜੇ ਨੂੰ ਹਾਂ ਤੇ ਤੁਸੀਂ ਵਿੱਚ ਕਿਉਂ ਵਿੱਚ ਫਸ ਜਾਂਦੇ ਹੋ ਤੁਹਾਨੂੰ ਨਹੀਂ ਪੈਂਦਾ ਨਾ ਮੈਂ ਕਿੱਥੇ ਪੈਂਦਾ ਮੈਂ ਬਸ ਤੈਨੂੰ ਤਾਂ ਕੁੱਤਾ ਪੈਂਦਾ ਹੋਣਾ ਸ਼ਹਿਰ ਕਿੱਥੇ ਪੈਂਦਾ ਤੈਨੂੰ ਓ ਯਾਰ ਬਸ ਤੇ ਜਾਣਾ ਮੈਂ ਯਾਰ ਕੀ ਮਤਲਬ ਯਾਰ ਕੀ ਮੈਂ ਤੇਰੇ ਨਾਲ ਇੰਜ ਕਰਕੇ ਫੋਟੋ ਖਿਚਾਈ ਹੈ ਯਾਰ ਕੀ ਹੁੰਦਾ ਉਹ ਗਾਣਾ ਨਹੀਂ ਆਇਆ ਕਿਹੜਾ ਯਾਰ ਦੇ ਦੀਵਾਨੀ ਨੀ ਮੈਂ ਯਾਰ ਦੇ ਦੀਵਾਨੀ ਅੱਛਾ ਡਰ ਸਾਹਿਬ ਤੁਸੀਂ ਗਾਣੇ ਵੀ ਗਾ ਲੈਂਦੇ ਹੋ ਕਦੇ ਕਦੇ ਵਾਹ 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 ਮੂੰਹ ਤੁਹਾਡਾ ਪੈਸੇ ਮੰਗਣ ਵਾਲਾ ਗਾਣੇ ਤੁਸੀਂ ਗਾਣੇ ਮੈਂ ਪੈਸੇ ਬਈ ਕੰਮ ਕਰਕੇ ਲੈਣਾ ਆਹ ਕੰਮ ਕਾਹਦਾ ਟਾਰਾਂ ਦਾ ਸਿਰ ਬੰਦੇ ਦਾ ਕੰਮ ਕਰ ਦਿੰਦੇ ਮਤਲਬ ਫਿਰ ਪੈਸੇ ਲੈਣ ਅੱਛਾ ਅੱਜ ਤੱਕ ਕਿੰਨੇ ਆਪਰੇਸ਼ਨ ਤੁਸੀਂ ਸਕਸੈਸਫੁਲ ਹੋਏ ਤੁਹਾਡੇ ਮੈਂ 15 ਸਕਸੈਸਫੁਲ ਕੀਤੇ ਪ੍ਰੋਗਰਾਮ ਪ੍ਰੋਗਰਾਮ ਲੋ ਜੀ ਆਪਰੇਸ਼ਨ ਲਈ ਵੀ ਇਹਨਾਂ ਦਾ ਪ੍ਰੋਗਰਾਮ ਹੀ ਹੈ ਇਹ ਪਹਿਲੇ ਕਿਤੇ ਤੁਸੀਂ ਹਰਭਜਨ ਮਾਨ ਸਾਹਿਬ ਨਾਲ ਢੋਲਕੀ ਤੇ ਨਹੀਂ ਵਜਾਉਂਦੇ ਰਹੇ ਕਿ ਆਪਰੇਸ਼ਨ ਨੂੰ ਵੀ ਪ੍ਰੋਗਰਾਮ ਕਹਿਣ ਦੇ ਦੇਖ ਮੈਨੂੰ ਮਿਊਜ਼ਿਕ ਤਾਂ ਬੜਾ ਸ਼ੌਂਕ ਸੀ ਹਾਂ ਤਾਂ ਇਹ ਚਿਮਟੇਰ ਦਾ ਮੂੰਹ ਲੈ ਕੇ ਆ ਗਏ ਬਸ ਤੇ ਚਿਮਟੇ ਤੋਂ ਬਚ ਕੇ ਰਹੋ ਕਿਉਂ ਕਈ ਵਾਰੀ ਉਹ ਚੁੰਡੀ ਵੜ ਦਿੰਦਾ ਹੱਥ ਤੇ ਚੁੰਡੀ ਨਹੀਂ ਉਹ ਕੀ ਹੁੰਦੀ ਹੈ ਵਿੱਚ ਜਿਹੜੀ ਪਾਈ ਹੁੰਦੀ ਆ ਕੀ ਉਹ ਵਿੱਚ ਨਹੀਂ ਪਾਈ ਚੁਣ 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 ਕਰ ਦਿੰਦੀ ਸੀ ਜਿਹੜੀ ਵਿੱਚ ਪਾਈ ਹੁੰਦੀ ਮੇਰੀ ਅੱਖਾਂ 'ਚ ਨਹੀਂ ਨਾ ਬਾਤ ਉਹ ਬਾਹ ਨਹੀਂ ਲੱਗੀ ਹੁੰਦੀ ਅੱਛਾ ਅੱਛਾ ਉਹ ਜਿਹੜੀਆਂ ਲੱਗੀਆਂ ਹੁੰਦੀਆਂ ਉਹਨਾਂ ਦੇ ਆਹੋ ਕੀ ਲੱਗੀਆਂ ਹੁੰਦੀਆਂ ਪਤਾ ਤਾਂ ਲੱਗੇ ਪਲੇਟਾਂ ਪਲੇਟਾਂ ਹਾਂ ਉਹ ਲੱਗੀਆਂ ਹੁੰਦੀਆਂ ਉਹ ਬਾਹਰ ਨਿਕਲ ਜਾਂਦੀ ਹੁੰਦੀ ਗੱਲ ਇਹੀ ਸੀ ਮੇਨ ਤੇ ਹਾਂ ਹਾਂ ਬਹੁਤ ਬੋਲ ਅੱਛਾ ਕਿੱਥੇ ਸੀ ਮੈਂ ਮੈਂ ਤੂੰ ਜਿੱਥੇ ਪਹਿਲੇ ਸੀ ਨਾ ਉੱਥੋਂ ਵੀ ਤੁਹਾਨੂੰ ਕੱਢਤਾ ਹੋਇਆ ਤੁਹਾਨੂੰ ਪਤਾ ਮਿਊਜ਼ਿਕ ਦਾ ਮੈਨੂੰ ਬੜਾ ਸ਼ੌਂਕ ਸੀ ਆਪਣਾ ਪਾਲੀ ਜੀ ਤੇ ਮੈਂ ਜਦੋਂ ਮੇਰੇ ਕੋਲ ਦੋ ਤਿੰਨ ਪ੍ਰੇਸ਼ਨ ਆਏ ਨਾ ਉਦੋਂ ਮੈਂ ਮਿਊਜ਼ਿਕ ਨਾਲ ਹੀ ਕੀਤੇ ਮਿਊਜ਼ਿਕ ਨਾਲ ਕੀਤਾ ਤੁਸੀਂ ਆਪਰੇਸ਼ਨ ਹੋ ਕਿੱਦਾਂ ਯੈਸ ਇੱਕ ਵਾਰੀ ਦਾ ਪਤਾ ਕੀ ਹੋਇਆ ਮੈਂ ਕਿਸੇ ਦਾ ਆਪਰੇਸ਼ਨ ਕੀਤਾ ਉਹਦਾ ਨਾ ਪਿੱਤਾ ਗਿੱਲਾ ਸੀ ਪਿੱਤਾ ਗਿੱਲਾ ਸੀ ਹਾਂ ਮੈਂ ਸੁੱਕੜੇ ਤੁਸੀਂ ਉਹਦੀ ਮਾਤਾ ਨਾਲ ਗੱਲ ਕਰ ਲੈਣੀ ਨਹੀਂ ਉਹ ਵਾਲਾ ਪਿੱਤਾ ਨਹੀਂ ਜਿਹੜਾ ਇੱਥੇ ਹੁੰਦਾ ਅੱਛਾ ਇੱਥੇ ਪਿੱਤਾ ਹੁੰਦਾ ਹਾਂ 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 ਇਹਨਾਂ ਦੇ ਹੁੰਦਾ ਸਰ ਤੁਹਾਡੀ ਕੀ ਫਿਟਿੰਗ ਖਰਾਬ ਹੈ ਤੁਹਾਡੇ ਇੱਥੇ ਪਿੱਤਾ ਇੱਥੇ ਪਿੱਤਾ ਇੱਥੇ ਮਾਤਾ ਹੋਣੀ ਛੋਟੇ ਇੱਥੇ ਛੋਟਾ ਭਰਾ ਇੱਥੇ ਵੱਡਾ ਸਿਰ ਤੇ ਵੇਖੋ ਸਰ ਕੁਝ ਨਿਕਲਿਆ ਹੋਇਆ ਥੋੜਾ ਜਿਹਾ ਹੈ ਇਹ ਨਾਨੀ ਦੀ ਨਿਸ਼ਾਨੀ ਹਾਂਜੀ ਦੱਸੋ ਦੱਸੋ ਤੁਹਾਡੇ ਅਰਗੇ ਮਾਰਦੇ ਹੁੰਦੇ ਭਾਨੇ
अच्छा मैं गल कह रहा सी ते ओदा ना पिता गिल्ला सी। अच्छा पिता गिल्ला जदों ओदा पिता गिल्ला सी मैं ना कोठे ते सुकना रख देता। अच्छा ओ कहां ले गया? नहीं ये पिता ही के पापड़ ही जड़ा कोठे सुकने पाते तो ही तेरा पापड़ ते जान चकला। यार मेनू की पता कान है मैं गल थोड़ी कीती है ले गया ते ले गया। अच्छा तेरी गल भी नहीं हुई हां हालो के एको कुन बेदे तो ही तेरी गल भी नहीं हुई। ओ कां पिता ले गया। अच्छा जदों कां पिता ले गया वे मेरे पा दी बन के मैं कहा यार हुन की करांगे मैं पिते दी थां ते गंडे पाते। पिते दी थां ते गंडे पाते? हां ते ओ बंदा जोंदा 10 दिन ब्याह ते मिलया मेनू 10 दिन बाद। हां मैं कहा यार किवें ठीक हां? कहंदा हां यार ठीक है। मैं कहा कोई प्रॉब्लम ते नहीं? कहंदा नहीं जी कोई प्रॉब्लम नहीं है थोड़ी जी भूखा निकल आईयां। तो फिर तू उथे कट के उथे सब्जी च पा ली होनी नाल दी नाल ही। यार मैं लगाना कि मैं है ते मेरी कमाई है ना क्यारी ते मेरी चो गई है। मैं कहा देख यार बीज ते मैं ही बोया की कमाई यार बोलन ते देंदे नहीं। अच्छा चल बोल बोल बोल। अच्छा मैं कहा भी ये जड़ियां भूखा इनू कट के रा लिया कर सब्जी नाल के फायदा कोई गल नहीं अपनी सब्जी अपनी खेती मेरे खेत मेरा पेंड। अच्छा टेम टेम। अच्छा बारी बर्जी कटने की सी बारी बर्जी कटने की सी जो कटन गई ना उदो मेनू किसी ने मार देता तक्का जो कि तेरा बनता सी गलती ना बचाई सर। अच्छा चलो बारी बर्जी कटने की सी बारी बर्जी कटने की जो कटन गई ना उथे किसी ने मेनू मार देता तक्का कोड़ी राज केस नखी रंग मित्रा दा पक्का हुंदी जांदी है जवान दूध पींदा मैं भी कच्चा कुड़ी रज केस नखी रंग मित्रा दा बक्का हुंदी जांदी है जवान दूध पींदा मैं भी कच्चा ओ भी पट दी बारा मैं भी मर जावां मारा ते तो नहीं मार कोई बच नहीं। डॉक्टर साहब गाना सी अगे अबे कुछ नी कहला मैं भी हुक्म यका चल बेटा चौकी दी एटर का तेरा मुंह है तू हुक्म दा यका कित्थों है डॉक्टर नु दस रिया। अच्छा डॉक्टर नु तू दसेगा तो डॉक्टर नु आंदा नहीं गाना। अच्छा गाना ते आहो डॉक्टर साहब चिड़िए दी सत्ती अरगा मुंह है दा किदा चिड़िए दी सत्ती अरगा। अच्छा सत्ती दी चिड़ी हुंदा ही चिड़ी दी सत्ती कौन हुंदा सत्ती दी चिड़ी ओ सत्ती सांभी कोलो चपेड़ा मरवानी है। अच्छा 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 हेलो ओही ताडे वाली गल जी। हेलो गुड इवनिंग जी। जी जी सत श्री अकाल जी। ਸਸੇਕਾਲ ਜੀ ਭਾਜੀ ਮੈਂ ਸ਼ੇਖ ਆਸਮ ਬੋਲਦਾ ਜੀ। ਕੀ ਹਾਲ ਚਾਲ ਹੈ ਜੀ? ਬਿਲਕੁਲ ਠੀਕ ਠਾਕ ਸਭ ਠੀਕ ਆ ਜੀ। ਜੀ ਰਿਕੁਐਸਟਾਂ ਕਰਦੀਆਂ ਭਾਜੀ ਤੁਹਾਡੇ ਅੱਗੇ ਕਰੋ ਜੀ। ਆਹਦਾ ਬੱਚਾ ਨਾਲ ਖੋਤਰ ਰਹੇ ਉਹਨੂੰ ਦੇ ਦਿਓ ਭਾਜੀ। ਤੁਸੀਂ ਗੋਦ ਲੈਣਾ ਜੀ ਇਹਨੂੰ? ਨਹੀਂ ਜੀ ਉਹ ਮੇਰਾ ਮੱਝ ਦਾ ਕੱਟਾ ਬਣ ਗਿਆ ਮੈਂ ਇਹਨੂੰ ਦੇਖ ਕੇ ਮੱਝ ਚੋੜੀ ਹੈ। ਇਹ ਜੀ ਡਿਸੀਜਨ ਇਹਦਾ ਕੰਟਰੈਕਟ ਬੇਸ ਤੇ ਕਿ ਉਦਾਂ ਹੀ ਫ੍ਰੀਲਾਂਸਰ ਬਾਜ ਕੋ ਕੱਟ ਕਰਦਾ ਯਾਰ। ਡਾਕਟਰ ਸਾਹਿਬ ਉਹਨੇ ਡਾਕਟਰ ਸਾਹਿਬ ਉਹ ਵੀ ਬੜੂ ਚਾਹੀਦੇ ਆ। ਅੱਛਾ ਡਾ ਓ ਮਾਈ ਗੋਡ ਡਾਕਟਰ ਸਾਹਿਬ ਦਾ ਨਾਮ ਆਪ ਗੱਲ ਕਰਨਗੇ। ਡਾਕਟਰ ਸਾਹਿਬ ਕਰੋ ਗੱਲ। ਹਾਂਜੀ ਇੱਕ ਮਿੰਟ ਹੁਣ ਪੁਜਾਤੀ ਹੈ ਤੁਹਾਨੂੰ ਬੜਿਓ ਮਨੋਂ ਤੁਹਾਡੀ ਲੋੜ ਪੈ ਗਈ ਭਾਈ ਡਾਕਟਰ ਸਾਹਿਬ। ਮੇਰੀ ਹਰ ਕਿਸੇ ਨੂੰ ਲੋੜ ਪੈਂਦੀ ਹੈ। ਦੇਖੋ ਜੀ ਮੈਨੂੰ ਨੀ ਪਤਾ ਵੀ ਹੋਇਆ ਕਿਥੋਂ ਬੰਦ ਤੁਸੀਂ ਮੇਰੇ ਨਾਲ ਚੱਲੋਗੇ ਨਾ ਕੀ ਦੱਸੋ ਮਾਰੇ ਕੀ ਹੋਇਆ? ਨਹੀਂ ਟਾਰਚ ਤੇ ਤੁਹਾਨੂੰ ਹੀ ਫੜਨੀ ਪੈਣੀ ਫਿਰ ਐ ਨੀ ਡਾਕਟਰ ਸਾਹਿਬ ਕੱਲੇ ਕਿੱਥੇ ਗੱਜਲ ਹੋਣਗੇ। ਦੇਖੋ ਬਾਈਪਾਸ ਕਿੱਥੇ ਚੌਂਕ ਕਿੱਥੇ ਗੱਟ ਚ ਇਹ ਤਾਂ ਤੁਹਾਨੂੰ ਹੀ ਪਤਾ। ਮੈਂ ਨਹੀਂ ਐ ਨਹੀਂ ਅਸੀਂ ਡਾਕਟਰ ਕੱਲਾ ਛੱਡ ਦਈਏ ਇਹ ਉਥੇ ਚੂਹੇ ਨਾਲ ਕਮੇਟੀ ਪਾ ਲਵੇ। ਇੱਕ ਮਿੰਟ ਜੀ ਡਾਕਟਰ ਬਹੁਤ ਸਿਆਣਾ ਇਹ ਸੌਂਕ ਕੇ ਦੱਸਦਾ ਡੱਕਾ ਕਿੱਥੇ ਲੱਗਾ। ਅੱਛਾ ਅੱਛਾ ਹਾਂਜੀ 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 ਗੱਲ ਸਹੀ ਹੈ। ਦੱਸੋ ਡਾਕਟਰ ਸਾਹਿਬ ਕਿਹੜੇ ਪਿੰਡ ਤੋਂ ਬੋਲ ਰਹੇ ਹੋ ਜੀ? ਪਿੰਡ ਨੂੰ ਉਹ ਕੀ ਇੱਥੇ
ਜਰਮਨੀ ਦੇ ਵਿੱਚ ਤੁਹਾਡੀ ਜਰਨੀ ਚੰਗੀ ਰਹੇ ਜੀ, ਸਾਡੀ ਇਹੀ ਦੁਆ ਹੈ। ਨਹੀਂ ਨਹੀਂ ਸਰ, ਸਾਨੂੰ ਅੱਛਾ ਲੱਗਾ ਜਦੋਂ ਪਿਆਰ ਨਾਲ ਔਰ ਮੁਹੱਬਤ ਨਾਲ ਸਾਨੂੰ ਕੋਈ ਪਿਆਰ ਨਾਲ ਏਦਾਂ ਦੇ ਪੰਚ ਵੀ ਮਾਰ ਜਾਂਦਾ ਨਾ, ਸਾਨੂੰ ਖੁਸ਼ੀ ਹੁੰਦੀ ਹੈ, ਅਸੀਂ ਇੰਜੋਏ ਕਰਦੇ ਉਸ ਗੱਲ ਨੂੰ। ਬਿਲਕੁਲ ਸ਼ੁਕਰੀਆ ਸਰ, ਸ਼ੁਕਰੀਆ, ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ ਸ਼ੁਕਰੀਆ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਸ਼ੇਖ ਸਾਹਿਬ ਨੇ ਬਹੁਤ ਕਮਾਲ। ਜਨਾਬ ਡਾਕਟਰ ਸਾਹਿਬ ਫਿਰ ਅੱਗੇ ਗੱਲ ਨਹੀਂ ਆਈ ਤਾਂ ਇਹ ਜਦੋਂ ਉਹ ਪਤਾ ਹਾਸਾ ਪੈ ਗਿਆ ਸੀ ਤੁਹਾਡਾ ਵਿੱਚ, ਮੈਂ ਫਿਰ ਕਨਫਿਊਜ਼ ਹੋ ਗਿਆ। ਜਨਾਬ ਗੱਟਰ ਆਪਣਾ ਵੀ ਬੰਦਾ ਜੀ ਪਿੱਛੇ ਹੀ ਇਹ ਸੁਣ ਕੇ ਦੱਸ ਦਿੰਦਾ। ਇਹ ਤੂੰ ਠੀਕ ਡਾਕਟਰ ਸਾਹਿਬ, ਇਹ ਵੀ ਤੁਹਾਡੇ ਕੋਲ ਜਾਣਾ ਕੰਟਰੈਕਟ ਜੀ। ਓ ਯਾਰ ਉਹ ਛੋਟਾ ਮੈਂ ਵੇਖ ਆਇਆ ਪਹਿਲਾਂ ਹੀ, ਨਹੀਂ ਕਰ ਬੜਿਆ ਨਹੀਂ ਜਾਣਾ ਨਾ ਨਾ, ਇਹਦਾ ਕੰਮ ਹੈ ਫਿਰ ਉਸ ਖਾ ਤੇ ਦੋਗੇ ਨਾ ਕਿੱਦਾਂ ਵੜਨਾ। ਹਾਂ ਇਹ ਸਿਖਾ ਦਿਆਂਗਾ। ਚਲੋ ਠੀਕ ਹੈ ਤੇ ਯਾਰ ਯਾਰ ਮੈਂ ਇੱਕ ਗੱਲ ਕਰਨੀ ਸੀ ਪਾਲੀ, ਤੁਹਾਨੂੰ ਪਤਾ ਅੱਜ ਤਕਰੀਬਨ ਜ਼ਿਆਦਾ ਤੁਸੀਂ ਕੀਤੀ ਹੈ। ਓ ਮਾ ਪਲੇਜ਼ਰ ਕੋਲਾ ਟਾਈਮ। ਹਾਂਜੀ ਹਾਂਜੀ ਦੱਸੋ ਦੱਸੋ। ਤੇ ਪਾਲੀ ਲੋਕ ਇਲਜ਼ਾਮ ਲਾਉਂਦੇ ਮੇਰੇ ਤੇ ਚਾਰ ਬੰਦੇ ਟੀਕਾ ਲਾਉਂਦੇ ਆ। ਚਾਰ ਬੰਦੇ ਟੀਕਾ ਲਾਉਂਦੇ? ਹਾਂਜੀ। ਉਹ ਕਿਹੜੇ ਹਿਸਾਬ ਨਾਲ ਜੀ, ਸਮਝਾਓ ਮੈਨੂੰ ਮੜੇ। ਇੱਕ ਦੇ ਤਾਂ ਹੱਥ ਕੰਬਦੇ ਹੁੰਦੇ, ਉਹ ਦੂਜੇ ਨੇ ਫੜਾ ਦਿੰਦਾ। ਪਾਗਲ ਨੇ ਟੀਕਾ ਲਾਇਆ, ਉਹ ਪਿੱਛੇ ਖਿੱਚਣੀ ਹੁੰਦੀ ਨਾ, ਉਹ ਪਿੱਛੇ ਖਿੱਚੀ ਨੀ, ਟੀਕਾ ਲਾ ਤਾ ਪਿੱਛੇ ਖਿੱਚੀ ਨੀ, ਉਹ ਜਦੋਂ ਖਿੱਚੂ ਬਾਹਰ ਨਾ ਨਿਕਲੇ ਤੇ ਉਹ ਮਤਲਬ ਉੱਥੇ ਚੱਕਰ ਪੈ ਗਿਆ। ਜਿਹੜਾ ਬੰਦਾ ਥੱਲੇ ਸੀ ਨਾ ਜਿਹਦੇ ਟੀਕਾ ਲੱਗ ਰਿਹਾ ਸੀ, ਉਹ ਕਹਿੰਦਾ ਮੇਰੀ ਹੱਡੀ ਚ ਖਬੋਤੀ। ਯਾਰ ਪਾਜੜਾ ਪੈ ਗਈਆਂ ਉੱਥੇ, ਮੈਂ ਫਿਰ ਖੁਦ ਆਇਆ। ਅੱਛਾ ਫਿਰ ਤੁਸੀਂ ਕੀ ਕੀਤਾ? ਮੈਂ ਦੰਦਾਂ ਨਾਲ ਕੱਢਿਆ ਨਾ। ਯਾਰ ਦੰਦਾਂ ਨਾਲ ਕਿਉਂ ਕੱਢੂੰਗਾ, ਮੇਰੇ ਜਿਉਂਦੇ ਜਾਗਦੇ ਹੱਥ ਹੈਗੇ। ਅੱਛਾ ਫਿਰ ਤੁਸੀਂ ਜਿਉਂਦੇ ਜਾਗਦੇ ਹੱਥ ਨਾਲ ਕੱਢਿਆ? ਮੈਂ ਉਹ ਹਵਾ ਕੱਢੀ। ਅੱਛਾ ਜਿਉਂਦੇ ਜਾਗਦੇ ਹੱਥ ਫਿਰ ਤੁਸੀਂ ਇੱਦਾਂ ਰੱਖੇ ਹੋਣੇ, ਫਿਰ ਤੁਸੀਂ ਦੰਦਾਂ ਨਾਲ ਕੱਢਿਆ ਹੋਣਾ। ਮੈਂ ਹਵਾ ਕੱਢੀ, ਉਹ ਸਿਰਿੰਜ ਬਾਹਰ ਆ ਗਈ। ਵਾਹ ਵਾਹ ਵਾਹ, ਹਵਾ ਦਾ ਖੇਲ ਹੈ ਸਾਰਾ। ਹਾਂਜੀ ਜਦੋਂ ਬੰਦਾ ਹਵਾ ਚ ਉੱਡ ਜਾਂਦਾ ਫਿਰ ਉਹਨੂੰ ਫੜਨਾ ਮੁਸ਼ਕਿਲ।